ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਵੱਲੋਂ ਅੱਜ ਦਾਖਾ ਹਲਕੇ ਦੇ ਵਿੱਚ ਆਪਣੇ ਉਮੀਦਵਾਰ ਮਨਪ੍ਰੀਤ ਐਲੀ ਦੇ ਹੱਕ 'ਚ ਪਿੰਡਾਂ 'ਚ ਪ੍ਰਚਾਰ ਕੀਤਾ ਗਿਆ। ਸੁਖਬੀਰ ਬਾਦਲ ਨੇ ਇਸ ਮੌਕੇ ਕਾਂਗਰਸ ਦੇ ਨਿਸ਼ਾਨੇ ਵਿੰਨੇ ਅਤੇ ਨਸ਼ੇ ਨੂੰ ਲੈ ਕੇ ਪੁਲਿਸ ਅਤੇ ਕਾਂਗਰਸ ਦੇ ਮੰਤਰੀਆਂ 'ਤੇ ਹੀ ਸਵਾਲ ਖੜ੍ਹੇ ਕਰ ਦਿੱਤੇ। ਸੁਖਬੀਰ ਬਾਦਲ ਨੇ ਕਿਹਾ ਕਿ ਅਕਾਲੀ ਦਲ ਅਤੇ ਭਾਜਪਾ ਪੰਜਾਬ ਦੇ ਵਿੱਚ ਇਕੱਠੀਆਂ ਹੀ ਰਹਿਣਗੀਆਂ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਦੌਰਾਨ ਸੁਖਬੀਰ ਬਾਦਲ ਨੇ ਕਿਹਾ ਕਿ ਮੁੱਲਾਪੁਰ ਦਾਖਾ ਹਲਕੇ ਦੇ ਵਿੱਚ ਉਹਨਾਂ ਨੂੰ ਚੰਗਾ ਸਮਰਥਨ ਮਿਲ ਰਿਹਾ ਹੈ। ਉਹਨਾਂ ਕਿਹਾ ਕਿ ਵਿਕਾਸ ਦੇ ਨਾਂ 'ਤੇ ਹੀ ਅਕਾਲੀ ਦਲ ਚੋਣਾਂ ਲੜਦਾ ਹੈ। ਸੁਖਬੀਰ ਬਾਦਲ ਨੇ ਕਿਹਾ ਕਿ ਪੰਜਾਬ ਦੇ ਵਿੱਚ ਜੋ ਨਸ਼ਾ ਹੈ ਉਹ ਕਾਂਗਰਸ ਦੀ ਹੀ ਦੇਣ ਹੈ ਅਤੇ ਪੁਲਿਸ ਤੇ ਕਾਂਗਰਸ ਦੇ ਮੰਤਰੀਆਂ ਦੇ ਕੋਲ ਮਹੀਨੇ ਜਾਂਦੇ ਹਨ। ਉਹਨਾਂ ਕਿਹਾ ਕਿ ਕਾਂਗਰਸ ਦੀਆਂ ਧੱਕੇਸ਼ਾਹੀਆਂ ਦੇ ਖਿਲਾਫ ਉਹਨਾਂ ਨੇ ਚੋਣ ਕਮਿਸ਼ਨ ਨੂੰ ਵੀ ਸ਼ਿਕਾਇਤ ਕੀਤੀ ਹੈ। ਉਹਨਾਂ ਡਰੋਨ ਦੀਆਂ ਘਟਨਾਵਾਂ ਨੂੰ ਵੀ ਲੈ ਕੇ ਚਿੰਤਾ ਜ਼ਾਹਿਰ ਕਰਦੇ ਕਿਹਾ ਕਿ ਤਕਨੀਕ ਦੇ ਨਾਲ ਇਸ ਦਾ ਜਵਾਬ ਦੇਣਾ ਚਾਹੀਦਾ ਹੈ। ਅੱਜ ਮੇਰਾ ਦਾਖੇ ਹਲਕੇ ਦਾ ਟੂਰ ਹੈ। ਤੁਸੀਂ ਆਪ ਦੇਖਦੇ ਹੋ ਕਿ ਕਿੰਨਾ ਵਧੀਆ ਰਿਸਪੌਂਸ ਹੈ। ਲੋਕ ਜੋ ਮਨਪ੍ਰੀਤ ਯਾਲੀ ਦੇ ਕੰਮਾਂ ਨੂੰ ਯਾਦ ਕਰਦੇ, ਜੋ ਡਿਵੈਲਪਮੈਂਟ ਮਨਪ੍ਰੀਤ ਯਾਲੀ ਨੇ ਦਾਖੇ ਹਲਕੇ 'ਚ ਕੀਤੀ ਆ, ਇੱਕ ਮਿਸਾਲ ਹੈ, ਇਗਜ਼ਾਮਪਲ ਹੈ। ਮੈਨੂੰ ਲੱਗਦਾ ਪੂਰੇ ਇੰਡੀਆ ਵਿੱਚ ਇਹਦੇ ਵਰਗ ਇਹਨਾਂ ਵਰਗਾ ਕੋਈ MLA ਨਹੀਂ ਹੋਣਾ ਜਿਨ੍ਹਾਂ ਨੇ ਬੜੇ ਸਾਇੰਟੀਫਿਕਲੀ ਬੜੇ ਵਧੀਆ ਤਰੀਕੇ ਨੇ ਆਪਣੇ ਇਲਾਕੇ ਦੀ ਡਿਵੈਲਪਮੈਂਟ ਕਰੀ। ਪਹਿਲੀ ਗੱਲ ਹੈ, ਸ਼੍ਰੋਮਣੀ ਅਕਾਲੀ ਦਲ ਕੋਈ ਮਾਮੂਲੀ ਪਾਰਟੀ ਨਹੀਂ। ਸ਼੍ਰੋਮਣੀ ਅਕਾਲੀ ਦਲ ਦੇ ਸਾਹਮਣੇ, ਵਰਕਰਾਂ ਸਾਹਮਣੇ ਕੋਈ ਧੱਕਾ ਨਹੀਂ ਕਰਦਾ। ਸਿੱਧੀ ਗੱਲ ਹੈ, ਨਾ ਧੱਕਾ, ਨਾ ਸਾਡੇ ਗੁਰੂ ਸਭਾ ਨੇ ਸਿਖਾਇਆ ਨਾ ਜ਼ੁਲਮ ਕਰਨਾ ਤੇ ਨਾ ਜ਼ੁਲਮ ਸਹਿਣਾ। ਆਪਾਂ ਸ਼ਿਕਾਇਤਾਂ ਕਿਉਂ ਕਰ ਰਹੇ ਹਾਂ ਚੋਣ ਕਮਿਸ਼ਨ ਨੂੰ? ਸ਼ਿਕਾਇਤਾਂ ਦਾ ਫਰਜ਼ ਹੈ ਸੋ ਕਹਿਣਾ ਇਸੇ ਕਿ ਡੀਫੈਕਟੋ ਹੈੱਡ ਆਫ ਪੰਜਾਬ ਗਵਰਨਮੈਂਟ ਇਹ ਸੋਨੀਆ ਗਾਂਧੀ ਹੈ, ਕਹਿਣਾ ਇਸੇ ਦਾ। ਮੈਂ ਤੁਹਾਨੂੰ ਦੱਸਦਾ ਕਿ ਅੱਜ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਹੈ, ਕੋਈ ਮੁੱਖ ਮੰਤਰੀ ਦਾ ਕੰਟਰੋਲ ਨਹੀਂ, ਕੋਈ DGP ਦਾ ਕੰਟਰੋਲ ਨਹੀਂ। ਤੁਸੀਂ DGP ਨੂੰ ਹੁਣ ਟੈਲੀਫੋਨ ਕਰੋ, ਤੁਹਾਨੂੰ ਟੈਲੀਫੋਨ ਤਾਂ ਨਹੀਂ ਮਿਲੂਗਾ। ਜਿਸ ਪੁਲਿਸ ਦਾ DGP ਨੇ ਟੈਲੀਫੋਨ ਤਾਂ ਮਿਲੇ, ਜਾਂ ਸਰਕਾਰ ਨੂੰ ਟੈਲੀਫੋਨ ਕੋਈ ਹੈ ਨਹੀਂ। ਤੁਹਾਨੂੰ ਅੱਜ ਤੁਹਾਡੀ ਕੋਈ ਤਕਲੀਫ ਆ, ਕਿਹਦੇ ਕੋਲ ਜਾਓਗੇ? ਕਿਸੇ ਕੋਲ ਜਾ ਨਹੀਂ ਸਕਦੇ। ਮੰਤਰੀ ਨੂੰ ਨਹੀਂ ਪਤਾ ਮੈਂ CM ਕੋਲ ਮਿਲਣਾ, ਮੈਂ ਕਿੱਥੇ ਮਿਲਾਂ, ਕਦੋਂ ਗੱਲ ਕਰ ਸਕਾਂ। ਜੇ ਹਾਲਾਤ ਐਸੀ ਹੋਏ, ਫਰਸਟ੍ਰੇਸ਼ਨ ਹੈ, ਲੋਕ ਹੁਣ ਡਾਇਰੈਕਸ਼ਨ ਲੈ ਸਕ, ਪੁਲਿਸ ਨੂੰ ਪਤਾ ਨਹੀਂ ਕੀ ਕਰਨਾ ਕੀ ਹੈ। ਮੈਂ ਤੁਹਾਨੂੰ ਇੱਕ ਗੱਲ ਦੱਸਾਂ, 5 ਸਾਲ ਅਗਲੇ ਟੱਪ ਜਾਣਗੇ, ਉਹ ਕਹੀ ਕਹੀ ਜਾਊਗੀ ਅਸੀਂ ਨਵੀਂ ਜਗ੍ਹਾ ਖਤਮ ਕਰਾਂਗੇ। ਹੁਣ ਉਹਨੂੰ ਖਤਮ, ਉਹਨਾਂ ਨੇ ਗੁਰਕਾ ਸਾਹਿਬ ਦੀ ਸੌਂਹ ਕੀਤੀ 100 ਦਿਨ ਦੀ। ਨਸ਼ੇ ਵੱਧ ਗਏ ਆ, ਕਿਉਂ ਵੱਧ ਗਏ ਆ? ਸਾਰੇ ਨਸ਼ੇ ਨੂੰ ਪੇਟਣੇ 'ਚ ਕਾਂਗਰਸ ਦੇ MLA ਕਰ ਰਹੇ ਆ। ਨਸ਼ੇ ਵੇਚਣ ਵਾਲਿਆਂ ਨੂੰ ਮੰਥਲੀ ਲੈਂਦੇ ਆ ਕਾਂਗਰਸ ਦੇ MLA, ਮੰਤਰੀ ਲੈ ਕੇ ਪ੍ਰੋਟੈਕਸ਼ਨ ਦੇ ਰਿਹਾ, ਪੁਲਿਸ ਪ੍ਰੋਟੈਕਸ਼ਨ। ਤਾਂਹੀਓ ਅੱਜ ਹਾਲਾਤ ਬਣੀ ਪਈ ਹੈ, ਤਾਂਹੀਓ ਹੁਣ ਨਸ਼ੇ ਵਾਲੇ ਪੁਲਿਸ ਤੋਂ ਵੀ ਡਰਦੇ। ਹੁਣ ਉਹਨੂੰ ਉਹ ਹੁਣ ਕਹਿਣਗੇ ਸਾਨੂੰ ਤਾਂ ਮੰਤਰੀ ਸਾਡੇ ਨਾਲ ਹੈ, ਸਾਡੇ MLA ਕੀ ਕਰੂਗਾ? ਜਿਹੜਾ ਥਾਣੇਦਾਰ ਪੰਗਾ ਲਊਗਾ ਅਸੀਂ ਬਦਲ ਦਾਂਗੇ। ਮੈਂ ਤੁਹਾਨੂੰ ਆਖੀ, ਉਹਨਾਂ ਸ਼ਹਿ ਇੰਨੀ ਹੈ ਕਿ ਉਹਨਾਂ ਨੂੰ ਸ਼ਹਿ ਇੰਨੀ ਹੈ ਕਿ ਉਹ ਕਹਿੰਦੇ ਕਿ ਸਾਨੂੰ ਤਾਂ ਡਰ ਹੀ ਨਹੀਂ ਹੈ। ਸੁਖਬੀਰ ਜੀ, ਰੋਜ਼ ਡਰੋਨ ਆ ਰਹੇ ਆ ਬਾਰਡਰ ਦੇ ਏਰੀਏ ਮੇਂ, ਅੱਜ ਕੱਲ੍ਹ ਵੀ ਪਰਸੋਂ ਵੀ।
I think it's a very serious matter. We need to tighten up our border security and ਇਹਦੇ ਕੋਈ ਟੈਕਨੋਲੋਜੀ ਨਾ ਯੂਜ ਕਰਕੇ ਵੀ ਸ਼ੁਡ ਡੂ ਸਮਥਿੰਗ ਪਰ ਅੱਜ ਵੀ ਕਾਂਗਰਸੀ ਕੈਂਡੀਡੇਟ ਜਿਹੜਾ ਪੰਜਾਬ ਇਸ ਵੇਲੇ ਅਕਾਲੀ ਦਲ ਦੀ ਕੀ ਪੋਜੀਸ਼ਨ ਹੈ ਜੀ ਜਿਵੇਂ ਕਿਹਾ ਜਾ ਰਿਹਾ ਕਿ ਤੁਹਾਡੀ ਜਿਹੜੀ ਅਲਾਈਅੰਸ ਪਾਰਟੀ ਹੈ ਉਹ ਕਈ ਵਾਰੀ ਉੱਥੇ ਯਾਰ ਕੋਈ ਨਹੀਂ ਮੈਂ ਕੀ ਅੱਜ ਦੀ ਤਰੀਕ ਦੇ ਵਿੱਚ ਅਕਾਲੀ ਦਲ ਪੰਜਾਬ ਦੇ ਵਿੱਚ ਆਪਣੇ ਦਮ ਤੇ ਲੜਨ 'ਚ ਸਮਰੱਥ ਹੈਗਾ ਮੈਂ ਤਾਂ ਨਿਕਲ ਦਿੱਤਾ ਤੁਸੀਂ ਵੀ ਬੁੜੇ ਹੋ ਜਾਣਾ ਮੈਂ ਵੀ ਬੁੜੇ ਹੋ ਜਾਊਗਾ ਅਕਾਲੀ ਦਲ ਬੀਜੇਪੀ ਇਕੱਠੀ ਲੈਣਾ ਅੱਜ ਵੀ ਕਾਂਗਰਸੀ ਕੈਂਡੀਡੇਟ ਮੁੱਲਾਪੁਰ ਦਾਖਲਾ ਲਾਈ ਜਗਰਾਉਂ ਦੇ ਇੱਕ ਪੈਲਸ ਦੇ ਵਿੱਚ ਸਰਕਾਰੀ ਸੁਸਾਇਟੀਆਂ ਦੇ ਜਿਹੜੇ ਮੈਨੇਜਰ ਉਹਨਾਂ ਨੂੰ ਇਕੱਠੇ ਕਰਕੇ ਨਾਲ ਮੰਤਰੀ ਰੰਧਾਵਾ ਜੀ ਆਏ ਹੋਏ ਨਾਲ ਅਮਰੀਕ ਸਿੰਘ ਆਲੀਵਾਲ ਉਹਨਾਂ ਤੇ ਪ੍ਰੈਸ਼ਰ ਪਾ ਰਹੇ ਵੀ ਤੁਸੀਂ ਕਾਂਗਰਸ ਹੱਕ 'ਚ ਵੋਟਾਂ ਪਾਓ ਮੈਂ ਕਹਿ ਰਿਹਾ ਮਿਸ ਯੂਜ਼ ਸਾਰੀ ਮਿਸ ਯੂਜ਼ ਆਫ ਮਸ਼ੀਨਰੀ ਹੁਣ ਕਾਂਗਰਸ ਨੂੰ ਪਤਾ ਲੱਗ ਗਿਆ ਪੈਰ ਥੱਲੋਂ ਖਸ ਗਏ ਇਲਾਕੇ 'ਚ ਸਾਰੀ ਮਿਨਿਸਟਰ ਸਾਰੇ ਮਹਿਕਮੇ ਵਾਲੇ ਸਾਰੇ ਐਕਸਾਈਜ਼ ਵਾਲੇ ਸ਼ੈਲਰਾਂ ਵਾਲੇ ਸਾਰੇ ਇੰਸਪੈਕਟਰ ਸਾਰਿਆਂ ਨੂੰ ਜਿਹੜਾ ਹੈਗਾ ਆਪਣੇ ਵੀਡੀਓ ਸਾਰੇ ਜੇ ਸਾਰੇ ਸਰਪੰਚਾਂ ਨੂੰ ਪ੍ਰੈਸ਼ਰ ਪਾ ਰਹੇ ਹੈ ਕਿ ਹੁਣ ਕਿਵੇਂ ਨਾ ਕਿਵੇਂ ਕਾਂਗਰਸ ਸਪੋਰਟ ਕਰੋ ਜਿੰਨਾ ਮਰਜ਼ੀ ਪ੍ਰੈਸ਼ਰ ਲਾ ਲਓ ਕਾਂਗਰਸ ਵੀ ਜਿੱਦੀ ਮੈਂ ਤੁਹਾਨੂੰ ਦੱਸਦਾ ਬਲਾਨ ਨਿਊਜ਼ ਲਈ ਲੁਧਿਆਣਾ ਤੋਂ ਪਵਨ ਸੈਣੀ ਦੀ ਰਿਪੋਰਟ